हाँ जी सत श्री अकाल जी सारिਆਂ ਨੂੰ। ਹੋਰ ਸੁਣਾਓ ਜੀ ਕਿੱਦਾਂ ਠੀਕ ਠਾਕ ਹੋ जी? हाँ जी मैं लोड लैके आया मैपस तो ਹੁਣ मैं ਚੱਲਿਆ मैं ਕਨੈਕਟੀਕਟ ਜਾਣਾ ਆ ਨਿਊਯਾਰਕ ਤੋਂ ਅੱਗੇ ਜਾਣਾ मैं ਤੇ ਨਵਾਂ ਡਰੋਨ ਲੈ ਕੇ ਆਏ ਆ ਜੀ ਬੱਚੇ ਬੇਟੇ ਦੋਨੇ ਨਵਾਂ ਡਰੋਨ ਲੈ ਕੇ ਆਏ ਆ ਤੇ ਉਹਨਾਂ ਨੇ ਨਾ ਅੱਜ ਮੈਂ ਟਰੱਕ ਇੱਥੇ ਲਾਇਆ ਸੀ ਗੁਰਦੁਆਰਾ ਸਾਹਿਬ ਤੇ ਉੱਪਰੋਂ ਸ਼ਾਟ ਲਏ ਉਹਨਾਂ ਨੇ ਤੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਡਰੋਨ ਵਧੀਆ ਲਿਆ ਜਾਣੀ ਦੀ ਵਧੀਆ ਆਇਆ ਡਰੋਨ ਮਹਿੰਗਾ ਆਇਆ ਥੋੜ੍ਹਾ ਜਿਹਾ ਤੇ ਜਾਣੀ ਦੀ ਪੂਰਾ ਵਧੀਆ ਸ਼ਾਟ ਲਿਆ ਉਹਨਾਂ ਨੇ ਤੇ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ ਤੇ ਆਪਾਂ ਤੁਹਾਨੂੰ ਚੱਲ ਕੇ ਮਿਲਦੇ ਜੇ ਆਪਾਂ ਕਨੈਕਟੀਕਟ ਨਿਊਯਾਰਕ ਤੇ ਔਰ ਰਸਤੇ ਦੇ ਵਿੱਚ ਜਿੱਥੇ ਤੇ ਰੋਕਾਂਗੇ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਓਕੇ ਬਾਏ, ਮਿਲਦੇ ਤੁਹਾਨੂੰ ਚੱਲ ਕੇ ਅੱਗੇ ਜੀ। ਓਕੇ ਬਾਏ। Purchase your tracks today. Purchase your tracks today. Purchase your tracks today. मैं जा रहा है कोलंबस तो मैं जा रहा अपना कंटकी ਨੂੰ ਨਿਊਯਾਰਕ ਤੋਂ ਅੱਗੇ ਤੇ ਆਹ ਇੱਥੇ ਟਰੱਕ ਜਾ ਰਿਹਾ ਆਪਣੇ ਪੰਜਾਬੀ ਵੀਰ ਦਾ ਤੇ ਪਿੱਛੇ ਲਿਖਿਆ ਜੱਟ 911 ਵਰਗਾ ਸਿੱਧੂ ਮੂਸੇਵਾਲੇ ਦਾ ਪਿੱਛੇ ਬਣਾਈ ਹੋਈ ਆ ਪਿਕਚਰ ਇਹਨਾਂ ਨੇ ਤੇ ਆਪਣਾ ਪੰਜਾਬੀ ਕੋਈ ਜਾ ਰਿਹਾ ਵੀਰ ਆ ਵੇਖੋ ਜੀ ਤੁਹਾਨੂੰ ਦਿਖਾ ਰਿਹਾ ਮੈਂ ਜ਼ੂਮ ਕਰਕੇ ਤੇ ਕਿੰਨਾ ਵਧੀਆ ਹੈ ਬੰਦੇ ਨੇ ਪੂਰਾ ਸ਼ੌਂਕ ਰੱਖਿਆ ਹੋਇਆ ਜੀ ਸਿੱਧੂ ਮੂਸੇਵਾਲੇ ਦਾ ਪੱਕਾ ਹੀ ਫੈਨ ਲੱਗਦਾ ਬੰਦਾ।
ਟੀਏ ਤੇ ਰੁਕੇ ਹੋਏ ਸੀਗੇ, ਤੇਲ ਪਾਉਣਾ ਹੈਗਾ 80 ਈਸਟ ਤੇ ਮੈਂ ਰੁਕਿਆ ਹੈਗਾ। ਮੈਂ ਜਾ ਰਿਹਾ ਕਨੈਕਟੀਕਟ ਨਿਊਯਾਰਕ ਵੱਲ ਜਾ ਰਿਹਾ, ਨਿਊਯਾਰਕ ਤੋਂ ਵੀ ਮੈਂ ਅੱਗੇ ਜਾਣਾ ਤੇ ਮੈਂ ਟੀਏ ਤੇ ਰੁਕਿਆ ਹੈਗਾ। ਹੁਣ ਰਾਤ ਦੇ 12 ਹੋਏ ਹੋਏ ਆ ਤੇ ਇੱਥੇ ਮੈਂ ਤੁਹਾਨੂੰ ਦਿਖਾਉਣਾ ਵੀ ਇੱਥੇ ਟਰੱਕ ਤੇ ਮੁਰਗੀਆਂ ਕਿੱਦਾਂ ਲੈ ਕੇ ਜਾਂਦੇ ਆ ਜੀ। ਆਹ ਟਰੱਕ ਖੜਾ ਹੈ, ਤੁਹਾਨੂੰ ਮੈਂ ਥੋੜੀ ਵੀਡੀਓ ਦਿਖਾ ਰਿਹਾ। ਆਹ ਵੇਖੋ ਜੀ, ਆਹ ਟਰੱਕ ਦੇ ਵਿੱਚ ਸਾਰੀਆਂ ਮੁਰਗੀਆਂ ਇਹਨਾਂ ਨੇ ਉਹ ਕੀਤੀਆਂ ਹੋਈਆਂ ਲੋਡ ਜੀ। ਆਹ ਵੇਖੋ ਜੀ, ਆਹ ਦੀਆਂ ਮੁਰਗੀਆਂ ਸਾਰੀਆਂ ਬੈਠੀਆਂ ਵਿੱਚ, ਆਹ ਮੁਰਗੀਆਂ ਸਾਰੀਆਂ ਵਿੱਚ ਇਹਨਾਂ ਨੇ ਕਰਨੇਟ ਦੇ ਵਿੱਚ ਕੀਤੀਆਂ ਹੋਈਆਂ ਜੀ ਪੈਕ। ਤੇ ਹੁਣ ਆਪਾਂ ਤੇਲ ਪਾ ਲਿਆ, ਅੰਦਰੋਂ ਮੈਂ ਲੈ ਕੇ ਆਉਂਦਾ ਰਸੀਦ। ਇੱਥੋਂ ਰਹਿ ਗਈਆਂ ਮੇਰੀਆਂ ਮੀਲਾਂ 277 ਮੀਲਾਂ ਰਹਿ ਗਈਆਂ ਜੀ ਮੇਰੀਆਂ। ਮੈਂ 2:30 ਵਜੇ 3 ਦੇ ਕਰੀਬ ਮੈਂ ਪਹੁੰਚ ਜਾਣਾ। ਮੈਂ ਬ੍ਰੇਕ ਵੀ ਇੱਥੇ ਪਾ ਲਈ ਸੀਗੀ ਹੁਣ ਟੀਏ ਤੇ ਮੈਂ ਹੁਣ ਰਸੀਦ ਲੈਣੀ ਆ। ਥੈਂਕ ਯੂ ਸਰ। ਤੇ ਅੰਦਰੋਂ ਰਸੀਦ ਲੈ ਕੇ ਮੈਂ ਕਾਊਂਟਰ ਤੋਂ ਫਿਰ ਆਪਾਂ ਚੱਲਦੇ ਜੀ ਅੱਗੇ ਨੂੰ। ਆ ਲਓ ਜੀ, ਆਪਾਂ ਪਹੁੰਚ ਗਏ ਹਾਂ ਹੁਣ ਨੈਸ਼ਨਲ ਪਹੁੰਚ ਗਏ ਹਾਂ ਤੇ ਹੁਣ ਸਵੇਰ ਦਾ ਟਾਈਮ ਹੋ ਗਿਆ, ਸਵੇਰ ਦੇ 7:30 ਹੋ ਗਏ ਆ। ਮੇਰੇ ਕੋਲ ਟਾਈਮ ਹੋ ਗਿਆ ਸਵੇਰ ਦੇ 7:30 ਹੋਏ ਆ ਜੀ। ਤੇ ਨੈਸ਼ਨਲ ਪਹੁੰਚ ਗਏ ਹੈਗੇ। ਮੈਂ ਸਾਰੀ ਰਾਤ ਦੇ ਫਿਰ ਇੱਦਾਂ ਤੁਰੇ ਆਉਂਦੇ ਜੀ ਆਪਾਂ। ਕਿੰਨਾ ਵਧੀਆ ਮੌਸਮ ਹੋਇਆ ਹੋਇਆ। ਮੈਂ ਚਲੋ ਆਪਾਂ ਵੀਡੀਓ ਬਣਾ ਲੈਂਦੇ ਆ। Purchase your tracks today. ਇੱਧਰ ਵੇਖੋ, ਇੱਧਰ ਕਿੰਨੀ ਨੀਵੀਂ ਜਗ੍ਹਾ ਮੈਂ ਤੁਹਾਨੂੰ ਦਿਖਾਉਣ ਲੱਗਿਆ। ਆ ਵੇਖੋ,